सत श्री अकाल जी, मेरा नाम हरकवलजीत सिंह है। ਅੱਜ ਆਪਾਂ ਕੋਰਲ ਰਾ ਦੇ ਵਿੱਚ ਇੱਕ ਟੈਕਸਟ ਇਫੈਕਟ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਪਹਿਲਾਂ ਆਪਾਂ ਕੁਝ ਲਿਖ ਲੈਂਦੇ ਹਾਂ। ਠੀਕ ਹੈ ਜੀ, ਸਾਈਜ਼ ਥੋੜਾ ਵੱਡਾ ਕਰ ਦਿੰਦੇ ਹਾਂ ਤੇ ਇੱਕ ਡੁਪਲੀਕੇਟ ਤਿਆਰ ਕਰ ਲੈਣੇ। ਕੀਬੋਰਡ ਤੋਂ ਪਲੱਸ ਦਾ ਨਿਸ਼ਾਨ ਦਬਾਉਣਾ ਹੈ, ਉਸ ਤੋਂ ਬਾਅਦ ਉਹਨੂੰ ਆਪਾਂ ਅੰਦਰ ਲੈ ਕੇ ਕਲਰ ਦਾ ਚੇਂਜ ਕਰ ਦਿੰਦੇ ਹਾਂ। ਉਸ ਤੋਂ ਬਾਅਦ ਬਲੈਂਡ ਟੂਲ ਲੈਣਾ ਹੈ ਜੀ। ਬਲੈਂਡ ਟੂਲ ਲੈ ਕੇ ਆਪਾਂ ਇਸ ਤਰੀਕੇ ਨਾਲ ਕਰ ਦਿੰਦੇ ਹਾਂ। ठीक है जी, उस तो बाद ਆਪਾਂ ਇਹਦਾ ਸਾਈਜ਼ ਨੂੰ ਇਸ ਤਰ੍ਹਾਂ ਕਰ ਦਿੰਦੇ। ਲੋ ਜੀ, ਇਫੈਕਟ ਤਿਆਰ ਹੋ ਗਿਆ। ਥੋੜਾ ਹੋਰ ਐਕਸਪੈਰੀਮੈਂਟ ਕਰ ਸਕਦੇ ਹਾਂ। ਇਹਨੂੰ ਅੰਦਰ ਕਰ ਦਿੰਦੇ ਹਾਂ, ਇਹਨੂੰ ਅੰਦਰ ਕਰ ਦਿੰਦੇ ਹਾਂ ਜੀ। ਆਪਾਂ ਕਲਰ ਵੀ ਚੇਂਜ ਕਰ ਸਕਦੇ ਹਾਂ। ਇਹ ਵਾਲਾ ਆ ਗਿਆ, ਕੋਈ ਵੀ ਕਲਰ ਕਰ ਸਕਦੇ ਹਾਂ ਜਿਹੜਾ ਤੁਹਾਨੂੰ ਅੱਛਾ ਲੱਗਦਾ। ठीक है जी, बहुत बढ़िया जी। चंगा जी, फिर मिलते हैं जी। सत श्री अकाल।